ਕੀ ਤੁਸੀਂ ਆਇਲਸ ਵਿੱਚੋਂ ਚੰਗੇ ਬੈਂਡ ਲੈਣਾ ਚਾਹੁੰਦੇ ਹੋ ਤਾਂ ਅੱਜ ਹੀ ਅਚੀਵਰਸ ਪੁਆਇੰਟ ਕੋਟਕਪੁਰਾ ਵਿਖੇ ਆਓ, ਜਿਸ ਨੂੰ ਮਿਲਿਆ ਹੈ ਬੈਸਟ ਇੰਸਟੀਚਿਊਟ ਦਾ ਅਵਾਰਡ। ਸਿਰਫ ਕੁਝ ਹੀ ਦਿਨਾਂ ਵਿੱਚ ਚੰਗੇ ਬੈਂਡ ਹਾਸਲ ਕਰੋ ਅਤੇ ਆਇਲਸ ਵਿੱਚੋਂ ਚੰਗੇ ਬੈਂਡ ਲੈ ਕੇ ਆਪਣਾ ਵਿਦੇਸ਼ ਜਾਣ ਦਾ ਸੁਪਨਾ ਸਾਕਾਰ ਕਰੋ। ਸੰਪਰਕ ਕਰੋ ਅਚੀਵਰਸ ਪੁਆਇੰਟ ਕੋਟਕਪੁਰਾ 96462-13240, 96462-13240। ਅਚੀਵਰ ਪੁਆਇੰਟ ਪ੍ਰੈਜੈਂਟ ਰੌਣਕ ਕੈਂਪਸ ਦੀ ਰਿਕਾਰਡ 9 ਬੈਂਡ ਇੰਸਟੀਟਿਊਟ ਨੀਅਰ ਲਾਈਟਾਂ ਵਾਲਾ ਚੌਂਕ ਓਪੋਜ਼ਿਟ PNB ਬੈਂਕ ਮੁਕਤਸਰ ਰੋਡ ਕੋਟਕਪੁਰਾ। ਅੱਜ ਅਸੀਂ ਪਹੁੰਚੇ ਹਾਂ DAV ਪਬਲਿਕ ਸੀਨੀਅਰ ਸੈਕੰਡਰੀ ਸਕੂਲ ਜੋ ਕਿ ਕੋਟਕਪੁਰਾ ਵਿਖੇ ਸਥਿਤ ਹੈ। ਸਾਡੀ ਟੀਮ ਨੇ ਸਕੂਲ ਦੇ ਬੱਚਿਆਂ ਨਾਲ ਵਿਸ਼ੇਸ਼ ਗੱਲਬਾਤ ਕੀਤੀ ਅਤੇ ਬੱਚਿਆਂ ਤੋਂ +2 ਤੋਂ ਬਾਅਦ ਸਟੱਡੀ ਬਾਰੇ ਜਾਣਿਆ ਅਤੇ ਬੱਚਿਆਂ ਨੇ ਇਸ ਮੌਕੇ ਖੂਬ ਰੌਣਕਾਂ ਲਾਈਆਂ। ਪੇਸ਼ ਹੈ ਪੰਜਾਬ ਪਲੱਸ ਦੀ ਟੀਮ ਵੱਲੋਂ ਇੱਕ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤਾਂ ਅਸੀਂ ਤੁਹਾਡੇ ਲੈ ਕੇ ਆਏ ਸਭ ਤੋਂ ਮਨਪਸੰਦ ਸ਼ੋਅ ਅਚੀਵਰ ਪੁਆਇੰਟ ਪ੍ਰੈਜੈਂਟ ਰੌਣਕ ਕੈਂਪਸ ਦੀ, ਅਤੇ ਅੱਜ ਅਸੀਂ ਪਹੁੰਚੇ ਹਾਂ DAV ਪਬਲਿਕ ਸਕੂਲ ਕੋਟਕਪੁਰਾ। ਇੱਥੇ ਅਸੀਂ ਦੇਖ ਰਹੇ ਹਾਂ ਲੜਕੇ ਲੜਕੀਆਂ +1 +2 ਗੈਦਰ ਹੋਈ ਹੈ, ਇਹਨਾਂ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ। ਤਾਂ ਗਰਲਸ ਸ਼ੁਰੂਆਤ ਕਰੀਏ ਫਿਰ ਆਪਾਂ। ਚਲੋ ਫਿਰ, ਕੋਈ ਗਾਣਾ ਕਿਸੇ ਨੂੰ ਆਉਂਦਾ? TV 'ਤੇ ਇੰਨੇ ਗਾਣੇ ਚੱਲਦੇ ਆ, ਸੁਣਾਓਗੇ ਕੋਈ ਗਾਣਾ? ਬੋਇਸ ਸੁਣਾਓਗੇ ਕੁਛ? DAV ਸਕੂਲ ਦੇ ਬੱਚਿਆਂ 'ਚ ਬਹੁਤ ਟੈਲੈਂਟ ਆ, ਪਲੀਜ਼। ਤੁਹਾਡਾ ਨੇਮ ਕੀ ਆ? ਯੋਗੇਸ਼। ਅੱਛਾ, ਕਿਹੜੀ ਕਲਾਸ 'ਚੋਂ? +1 ਕਮਰਸ। +1 ਕਮਰਸ। ਫਿਰ ਇੱਥੇ ਤੁਹਾਡੇ ਫੇਵਰੇਟ ਟੀਚਰ ਕਿਹੜੇ ਆ? ਸ਼ੈਲੀ ਮੈਮ ਹੀ ਆਈ। ਹੈਂ? ਸ਼ੈਲੀ ਮੈਮ। ਸ਼ੈਲੀ ਮੈਮ, ਉਹ ਕਦੋਂ ਪਸੰਦ ਆ? ਵੈਸੇ ਹੀ। ਵੈਸੇ ਕੋਈ ਕੁਆਲਿਟੀ ਤਾਂ ਹੋਊਗੀ। ਬਸ ਵਧੀਆ ਲੱਗਦੇ ਆ ਜੀ। ਵਧੀਆ ਲੱਗਦੇ ਆ। ਕੀ ਪੜਾਉਂਦੇ ਆ? ਅਕਾਊਂਟਸ। ਅਕਾਊਂਟਿੰਗ ਪੜਾਉਂਦੇ ਆ? ਤਾਂ ਅਕਾਊਂਟਿੰਗ 'ਚ ਇੰਟਰਸਟ ਹੈ? ਹਾਂਜੀ ਹੈਗਾ ਕੁਛ ਕੁਛ। ਮੈਡਮ ਕਰਕੇ ਕਿ ਵੈਸੇ? ਨਹੀਂ ਕੁਛ ਕੁਛ ਵੈਸੇ। ਹੈਂ? ਨਹੀਂ ਕੁਛ ਕੁਛ ਹੈਗਾ ਜੀ। ਕੁਛ ਕੁਛ ਹੈਗਾ, ਦੇਖ ਲੈ ਦੱਸ ਦੇ। ਨਹੀਂ ਹੈਗਾ ਜੀ। ਹੈਗਾ? ਅੱਛਾ, ਤੇ ਕਿੰਨੇ ਭੈਣ ਭਾਈ ਹੋ ਤੁਸੀਂ? ਅਸੀਂ ਦੋ ਭੈਣ ਭਰਾ। ਦੋ ਭੈਣ ਭਰਾ। ਕੀ ਬਣਦੀ ਆਪਸ 'ਚ ਕਿ ਨਹੀਂ? ਨਹੀਂ ਬਣਦੀ ਭੈਣ ਭਾਈ ਤੇ ਨਹੀਂ ਬਣਦੀ? ਕਿਉਂ? ਮੰਮੀ ਕਿਹਦੀ ਸਾਈਡ ਲੈਂਦੀ ਆ? ਕਿਸੇ ਦੀ ਨਹੀਂ। ਕੀ ਸੁਣਾਉਂਗੇ? ਸੌਂਗ ਸੁਣਾ ਦੇ। ਓਕੇ ਚਲੋ। ਉਹ ਕਰਦੀ ਏ ਹੱਲ, ਦੱਸ ਕਿਹੜਾ ਮਸਲਾ, ਇੱਕੀ ਅੱਜ ਕੱਲ ਚੱਕਣਾ ਨੀ ਅਸਲਾ, ਪਹਿਲ ਨਾ ਗਰਾ ਮੈਂ ਨਾ ਹੀ ਰਾਜੀ ਲੜਕੇ, ਕਰਦਾ ਸਕੈਂਡ ਨੀ ਦਬ ਚ ਵੜ ਕੇ, ਅੱਖ ਦੇ ਕੁ ਰੱਖੂ ਮੇਰੀ ਜਾਣ ਦੇ ਉੱਤੇ, ਅੱਖ ਦੇ ਇਸ਼ਾਰੇ ਨਾਲ ਮੋੜ ਦੇਣ ਆ, ਦੁੱਖ ਤਾਂ ਸੁਣਾ ਨੀ ਸਾਰੇ ਤੋੜ ਦੇਣ ਆ, ਤੋੜ ਦੇਣ ਆ, ਤੋੜ ਦੇਣ ਆ, ਦੁੱਖ ਤਾਂ ਸੁਣਾ ਨੀ ਸਾਰੇ ਤੋੜ ਦੇਣ ਆ, ਤੋੜ ਦੇਣ ਆ, ਤੋੜ ਦੇਣ ਆ। ਵਿਆਹੀ ਗੱਲਾਂ ਦੀ ਤਾਂ ਮੈਨੂੰ ਰਹਿੰਦੀ ਸਟਰੈਸ, ਵੇ ਲੋਕਾਂ ਦਾ ਕੀ ਮੱਚਦੇ ਨੇ ਦੇਖ ਸਕਸੈਸ, ਨਿੱਤ ਦੇ ਮੈਂ ਲਫੜੇ ਮੈਂ ਅੱਕੀ ਪਈਆਂ, ਤੈਨੂੰ ਸਮਝ ਆ ਗਏ ਜੱਟਾ ਥੱਕੀ ਪਈਆਂ, ਅੱਧਿਆਂ ਬਾਰੇ ਤਾਂ ਡਰਦੀ ਨਹੀਂ ਦੱਸਦੀ, ਨਿੰਬੂ ਵਾਂਗੂ ਸਾਰੇ ਤੂੰ ਨਿਚੋੜ ਦੇਣੇ ਆ, ਰਹਿਣ ਦੇ ਤੂੰ ਜੱਟਾ ਹੱਥ ਜੋੜ ਦੇਣੇ ਆ, ਜੋੜ ਦੇਣੇ ਆ ਵੇ ਸੱਚੀ ਜੋੜ ਦੇਣੇ ਆ, ਰਹਿਣ ਦੇ ਤੂੰ ਜੱਟਾ ਹੱਥ ਜੋੜ ਦੇਣੇ ਆ, ਜੋੜ ਦੇਣੇ ਆ ਵੇ ਸੱਚੀ ਜੋੜ ਦੇਣੇ ਆ। ਹਾਂਜੀ, ਵੈਰੀ ਗੁੱਡ ਵੈਰੀ ਗੁੱਡ, ਸ਼ੁਰੂਆਤ ਬਹੁਤ ਚੰਗੀ ਕੀਤੀ। ਤਾਂ ਹੋਰ ਕੋਈ ਵੋਇਸ, ਕੋਈ ਸੌਂਗ, ਕੋਈ ਸ਼ੇਅਰ, ਜੋਕ? DAV ਸਕੂਲ 'ਚ ਆਏ ਆਪਾਂ, ਸਾਡੇ ਸ਼ੋਅ ਦਾ ਨਾਮ ਹੈ ਅਚੀਵਰ ਪੁਆਇੰਟ ਪ੍ਰੈਜੈਂਟ ਰੌਣਕ ਕੈਂਪਸ ਦੀ। ਤਾਂ ਹਾਂਜੀ ਬੋਇਸ, ਹੈ ਕੋਈ ਟੈਲੈਂਟ ਤੁਹਾਡੇ 'ਚ? ਗਰਲਸ, ਹੁਣ ਗਰਲਸ 'ਤੇ ਆਉਂਦੇ ਹਾਂ। ਚਲੋ ਗਰਲਸ ਸੁਣਾਓਗੇ ਕੁਛ? ਚਲੋ ਚਲੋ ਇੱਧਰ ਸੁਣਾਉਣਗੇ ਆਪਾਂ ਨੂੰ। ਹਾਂਜੀ ਇੱਧਰ ਆ ਜਾਓ, ਕਮ ਹੇਅਰ। ਹਾਂਜੀ, ਤੁਹਾਡਾ ਨੇਮ ਕੀ ਆ? ਕੈਮਸੀ। ਕਿਹੜੀ ਕਲਾਸ 'ਚੋਂ? ਮੈਂ +1 ਕਾਮਰਸ। +1 ਕਾਮਰਸ। ਓਕੇ ਸੁਣਾਓ। ਉਹ ਦੁਨੀਆ ਦੀ ਛੱਡ ਪਰਵਾਹ, ਸੋਹਣਿਆ ਹਾਂ ਵੇ ਚੱਲ ਕਰਵਾਈਏ ਆਪਾਂ ਵਿਆਹ, ਸੋਹਣਿਆ ਹਾਂ ਉਹ ਸੱਚੀਆਂ ਮੁਹੱਬਤਾਂ ਤੇ ਰੱਖ ਕੇ ਭਰੋਸਾ, ਵੇ ਜਿੰਦ ਕਰ ਦੇਵਾਂ ਤੇਰੇ ਨਾਮ ਆਪਣੀ, ਉਹ ਚੋਰੀ ਚੋਰੀ ਦੁਨੀਆ ਤੋਂ ਛੱਡ ਮਿਲਣਾ, ਵੇ ਮੈਨੂੰ ਸੋਹਣਿਆ ਬਣਾ ਲੈ ਸ਼ਰੇਆਮ ਆਪਣੀ, ਚੋਰੀ ਚੋਰੀ ਦੁਨੀਆ ਤੋਂ ਛੱਡ ਮਿਲਣਾ, ਵੇ ਮੈਨੂੰ ਸੋਹਣਿਆ ਬਣਾ ਲੈ ਸ਼ਰੇਆਮ ਆਪਣੀ। ਵੈਰੀ ਗੁੱਡ ਬਾਈ, ਕਲੈਪਿੰਗ ਕਰੋ, ਐਡਾ ਘੈਂਟ ਗਾਣਾ ਗਾਇਆ ਆਪਾਂ ਨੂੰ, ਦਿਲਪ੍ਰੀਤ ਢਿੱਲੋਂ ਦਾ ਹੈ। ਚਲੋ ਹੋਰ ਕੋਈ ਗਰਲਸ ਸੁਣਾਓਗੇ ਆਪਾਂ ਨੂੰ ਕੁਛ? ਗਰਲਸ ਕਿ ਮੁੰਡੇ ਤੋਂ ਸੁਣੀਏ। ਹਾਂਜੀ, ਤੁਹਾਡਾ ਨੇਮ ਕੀ ਆ? ਨਿਰਮਲ ਜੀ। ਜੀ ਕੀ ਸੁਣਾ ਰਹੇ ਹੋ ਫਿਰ ਤੁਸੀਂ ਸਾਨੂੰ? ਗਾਣਾ ਸੁਣਾ ਦਿੰਦੇ। ਗਾਣਾ ਸੁਣਾਓਗੇ? ਚਲੋ ਸੁਣਾਓ। ਉਹ ਪਾਣੀ ਵਗਦੇ ਵੀ ਦਿੱਤੇ ਨੇ ਖਿਲਾਰ, ਸੋਹਣਿਆ ਵੇ ਆਪਾਂ ਦਿਨਾਂ ਨੂੰ ਵੀ ਦਿੱਤੇ ਚੰਨ ਚਾੜ, ਸੋਹਣਿਆ
ਉਹ ਚੈੱਕ ਕਰੀਏ ਤੇ ਹਾਸ ਕਿੰਨੇ ਯਾਰ ਬੰਦੇ ਖਾਸ ਕਿੰਨੇ ਪੁੰਨ ਕਿੰਨੇ ਪਾਪ ਬੋਲਦੇ ਹੋ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ ਵੇ ਸਾਡੇ ਬੱਲੇ ਆ ਰਿਕਾਰਡ ਬੋਲਦੇ ਹੋ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ ਵੇ ਸਾਡੇ ਬੱਲੇ ਆ ਰਿਕਾਰਡ ਬੋਲਦੇ ਹੋ ਜਿੱਥੋਂ ਤੱਕ ਜਾਂਦੇ ਲੋਕੀ ਤੌਬਾ ਕਰ ਜਾਂਦੇ ਆਪਾਂ ਉੱਥੋਂ ਸ਼ੁਰੂਆਤ ਕਰੀ ਦੀ ਹੋ ਕਰ ਦਿੱਤੇ ਨੇਰੇ ਆਪਾਂ ਚਿੱਟਿਆਂ ਦਿਨਾਂ 'ਚ ਚਿੱਟੀ ਕਾਲੀ ਬੋਲੀ ਰਾਤ ਕਰੀ ਦੀ ਹੋ ਕੰਮ ਤਾਂ ਤੋਂ ਤਾਨੇ ਕੱਢੇ ਕਦੇ ਪੈਰ ਨਹੀਂ ਉਹ ਛੱਡੇ ਪੂਰੇ ਕਾਗਜ਼ੀ ਹਾਲਾਤ ਬੋਲਦੇ ਹੋ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ ਵੇ ਸਾਡੇ ਬੱਲੇ ਆ ਰਿਕਾਰਡ ਬੋਲਦੇ ਹੋ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ ਵੇ ਸਾਡੇ ਬੱਲੇ ਆ ਰਿਕਾਰਡ ਬੋਲਦੇ ਹੋ ਯਾਰ ਨਾਰ ਮਾਪਿਆ ਪਥਾਂ ਉਹ ਥਾਈ ਰੱਖੇ ਇੱਕ ਵੱਖਰਾ ਵਜੂਦ ਰੱਖਿਆ ਹੋ ਨੇੜੇ ਤੇੜੀ ਦਸੀ ਪਿੰਡੀ ਲਾ ਦੂ ਜੱਟ ਅੱਗੇ ਇੰਨਾ ਹਿੱਕ 'ਚ ਬਰੂਦ ਰੱਖਿਆ ਹੋ ਖਰੇ ਬੰਦਿਆਂ ਨਾ ਸਾਂਝ ਦਿੱਤੇ ਕੌਲੀ ਚੱਟ ਮਾਂਜ ਕਹਿ ਕੇ ਵੀਰਾ ਵੀਰਾ ਆਪ ਬੋਲਦੇ ਹੋ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ ਵੇ ਸਾਡੇ ਬੱਲੇ ਆ ਰਿਕਾਰਡ ਬੋਲਦੇ ਹੋ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ ਵੇ ਸਾਡੇ ਬੱਲੇ ਆ ਰਿਕਾਰਡ ਬੋਲਦੇ ਸਾਡੇ ਬੱਲੇ ਆ ਰਿਕਾਰਡ ਬੋਲਦੇ ਹਾਂ ਬਈ ਪਿੱਛੇ ਕੌਣ ਹੈ ਪਿੱਛੇ ਕੌਣ ਹੈ ਸਭ ਤੋਂ ਲਾਸਟ ਤੇ ਕੌਣ ਡਰ ਡਰ ਕੇ ਖੜੀ ਜਾਂਦਾ ਦਿਵੇ ਮਾਜਾ ਬਈ ਜਿਹੜਾ ਵੀ ਹੈ ਦਿਵੇ ਮਾਜਾ ਓਕੇ ਚਲੋ ਦਿਵਿਆ ਕਿਹੜੀ ਕਲਾਸ ਚੋਂ ਮੈਮ ਪਲੱਸ 1 ਕਮਰਸ ਜੀ ਉਹ ਸੁਣਾਓਗੇ ਫਿਰ ਸਾਨੂੰ ਕੀ ਸੁਣਾਓਗੇ ਗਾਣਾ ਸੁਣਾਓਗੇ ਚਲੋ ਉਹਨੇ ਦਿਲ ਮੰਗਿਆ ਤੇ ਸਾਥੋਂ ਨਾ ਹੋ ਗਈ ਉਹ ਕੁੜੀ ਪਤਲੋ ਜੀ ਸੰਗ ਕੇ ਪਰਾਂ ਹੋ ਗਈ ਉਹ ਦਿਲ ਟੁੱਟੇ ਤੇ ਵੀ ਸਿੱਟਣੋਂ ਨਾ ਟੜੀ ਚੰਦਰੀ ਟੁੱਟੇ ਤੇ ਵੀ ਸਿੱਟਣੋਂ ਨਾ ਟੜੀ ਚੰਦਰੀ ਹੋ ਜ਼ੁਲਫਾਂ ਦੇ ਜਾਲ ਨੂੰ ਉਹ ਜੱਟੀ ਹਿੱਕ ਨਾਲ ਲਾ ਲਾ ਕੇ ਪਾਉਂਦੀ ਬੋਲੀਆਂ ਉਹ ਜੱਟ ਦੇ ਰੁਮਾਲ ਨੂੰ ਉੱਤੋਂ ਗੱਭਰੂ ਜਟਾਂ ਦਾ ਮੁੰਡਾ ਟਿੱਚ ਜਾਣਦਾ ਉਹ ਕਮਲੀ ਦੇ ਹਾਲ ਨੂੰ ਉਹ ਸੂਟ ਚੰਦਰੀ ਨੇ ਫਸਵੇਂ ਜੇ ਪਾਲੇ ਹੋਏ ਉਹ ਜੋੜੇ ਚਾਂਜਰਾਂ ਦੇ ਸੱਜਰੇ ਕੜਾਲੇ ਹੋਏ ਸੂਟ ਚੰਦਰੀ ਨੇ ਫਸਵੇਂ ਜੇ ਪਾਲੇ ਹੋਏ ਜੋੜੇ ਚਾਂਜਰਾਂ ਦੇ ਸੱਜਰੇ ਕੜਾਲੇ ਹੋਏ ਉੱਤੋਂ 18ਵੇਂ ਵਰੇ ਦੀ ਅੱਗ ਲਾਉਂਦੀ ਗਰਮੀ ਉਹ ਚੜ੍ਹਦੇ ਸਿਆਲ ਨੂੰ ਉਹ ਜੱਟੀ ਹਿੱਕ ਨਾਲ ਲਾ ਲਾ ਕੇ ਪਾਉਂਦੀ ਬੋਲੀਆਂ ਉਹ ਜੱਟ ਦੇ ਰੁਮਾਲ ਨੂੰ ਉੱਤੋਂ ਗੱਭਰੂ ਜਟਾਂ ਦਾ ਮੁੰਡਾ ਟਿੱਚ ਜਾਣਦਾ ਉਹ ਕਮਲੀ ਦੇ ਹਾਲ ਨੂੰ ਵੈਰੀ ਗੁੱਡ ਮਨਕੀਰਤ ਔਲਖ ਦਾ ਆਪਾਂ ਨੂੰ ਗਾਣਾ ਸੁਣਾਇਆ ਇਹਨਾਂ ਨੇ ਤਾਂ ਅਸੀਂ ਗੱਲ ਕਰ ਰਹੇ ਹਾਂ ਅਚੀਵਰ ਪੁਆਇੰਟ ਪ੍ਰੈਜ਼ੈਂਟ ਰੌਣਕ ਕੈਂਪਸ ਦੀ ਔਨ ਪੰਜਾਬ ਪਲੱਸ ਤਾਂ ਦੱਸ ਸਕਦੇ ਹੋ ਫਿਰ ਆਪਣੇ ਸ਼ੋਅ ਦਾ ਨਾਮ ਕੀ ਹੈ ਅਚੀਵਰ ਪੁਆਇੰਟ ਪ੍ਰੈਜ਼ੈਂਟ ਰੌਣਕ ਓਕੇ ਹਾਂਜੀ ਤੁਹਾਡਾ ਨੇਮ ਕੀ ਹੈ ਅਰਸ਼ਪ੍ਰੀਤ ਕੌਰ ਅੱਛਾ ਕਿਹੜੀ ਕਲਾਸ 'ਚੋਂ ਪਲੱਸ 1 ਸਾਇੰਸ ਪਲੱਸ 1 ਸਾਇੰਸ ਮੈਡੀਕਲ ਕਿ ਨੋਨ ਮੈਡੀਕਲ ਮੈਡੀਕਲ ਔਖਾ ਸਬਜੈਕਟ ਕਿਹੜਾ ਲੱਗਦਾ ਸਾਰੇ ਸੌਖੇ ਆ ਬਾਈ ਕੈਮਿਸਟਰੀ ਔਖਾ ਲੱਗਦਾ ਸਾਰੇ ਸੌਖੇ ਆ ਕੈਮਿਸਟਰੀ ਕਿਉਂ ਔਖਾ ਲੱਗਦਾ ਵੈਸੇ ਸਮਝ ਘੱਟ ਆਉਂਦੀ ਆ ਜੀ ਟੀਚਰ ਦੇ ਸਮਝਾਉਂਦੇ ਕਿ ਤੁਹਾਨੂੰ ਪ੍ਰੋਬਲਮ ਆਉਂਦੀ ਆ ਸਾਨੂੰ ਵੀ ਪ੍ਰੋਬਲਮ ਆਉਂਦੀ ਕੈਮਿਸਟਰੀ ਇਕੁਏਸ਼ਨਸ ਵਗੈਰਾ ਇਹ ਲਰਨ ਕਰਨੀਆਂ ਪ੍ਰੋਬਲਮ ਆਉਂਦੀ ਆ ਨਹੀਂ ਨੂਮੈਰੀਕਲ ਕੈਮਿਸਟਰੀ 'ਚ ਨੂਮੈਰੀਕਲ ਦੀ ਪ੍ਰੋਬਲਮ ਆਉਂਦੀ ਆ ਫਿਰ ਤਾਂ ਮੈਥ ਤਾਂ ਤੁਹਾਡਾ ਸਟਰੋਂਗ ਹੈ ਨਹੀਂ ਮੈਥ ਨਹੀਂ ਸਟਰੋਂਗ ਚਲੋ ਕੋਈ ਨਹੀਂ ਤਾਂ ਫਿਰ ਤੁਸੀਂ ਸਾਨੂੰ ਕੁਛ ਸੁਣਾ ਰਹੇ ਹੋ ਕੀ ਸੁਣਾਓਗੇ ਇਹ ਅਮਰਿੰਦਰ ਗਿੱਲ ਦਾ ਗਾਣਾ ਮੇਰੀ ਮਾਂ ਨੂੰ ਨਾ ਦੱਸਿਓ ਮੇਰੇ ਪਰਦੇਸੀ ਵੀਰੋ ਵਤਨਾਂ ਨੂੰ ਜਾਣ ਵਾਲਿਓ ਮੇਰਾ ਕੀ ਇਹ ਹਾਲ ਮੇਰੀ ਮਾਂ ਨੂੰ ਨਾ ਦੱਸਿਓ ਮੇਰਾ ਕੀ ਇਹ ਹਾਲ ਮੇਰੀ ਮਾਂ ਨੂੰ ਨਾ ਦੱਸਿਓ ਰੱਬ ਵਰਗੀ ਮਾਂ ਮੇਰੀ ਦੇ ਮੇਰੇ ਸਿਰ ਕਰਜ਼ ਬੜੇ ਨੇ ਉਹਨੂੰ ਹਰ ਖੁਸ਼ੀ ਵਖਾਵਾਂ ਮੇਰੇ ਵੀ ਫਰਜ਼ ਬੜੇ ਨੇ ਦਿਲ ਤੇ ਇਹ ਲਾ ਬੈਠਾਂ ਮਾਂ ਨੂੰ ਇਹ ਕਹਿ ਬੈਠਾਂ ਲੱਗਣੇ ਕਈ ਸਾਲ ਮੇਰੀ ਮਾਂ ਨੂੰ ਨਾ ਦੱਸਿਓ ਮਾਂ ਨੂੰ ਨਾ ਦੱਸਿਓ ਥੈਂਕ ਯੂ ਚਲੋ ਬਈ ਗਰਲਸ ਨੇ ਸੁਣਾਇਆ ਆਪਾਂ ਨੂੰ ਅਮਰਿੰਦਰ ਗਿੱਲ ਦਾ ਸੌਂਗ ਗਰਲਸ ਜੇ ਮੁੰਡੇ ਆ ਤੂੰ ਮੈਨੂੰ ਨਾਲ ਲੈ ਜਾਣਾ ਜੇ ਮੁੰਡੇ ਆ ਤੂੰ ਮੈਨੂੰ ਨਾਲ ਲੈ ਜਾਣਾ ਮਾਂ ਦਾ ਡਰ ਤੂੰ ਛੱਡ ਮੁੰਡੇ ਆਵੇ ਮੈਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡੇ ਆਵੇ ਮੈਨੂੰ ਰੇਸ਼ਮੀ ਰੁਮਾਲ ਰੱਖ ਮੁੰਡੇ ਆਵੇ ਮੈਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡੇ ਆਵੇ ਮੈਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡੇ ਆ ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ ਜੇ ਮੁੰਡਿਆ ਤੂੰ ਮੈਨੂੰ ਨੱਚਦੀ ਵੇਖਣਾ ਗੜਵਾ ਲੈ ਦੇ ਚਾਂਦੀ ਦਾ ਲੱਕ ਹਿੱਲੇ ਮਜਾ ਜਣ ਜਾਂਦੀ ਦਾ
ਚੱਲੇ ਮਜਾ ਜਣ ਜਾਂਦੀ ਦਾ ਕੁਰੀਆਂ ਹੋ ਨਾਲੇ ਛੋਲਿਆਂ ਦੀ ਦਾਲ ਕਰਾ ਰਿਛੜੇ ਦੀ ਦਾਲ ਹੋਰ ਮੰਗ ਲਈ ਮੈਂ ਵੀ ਕੜਛੀ ਬੁੱਲਾਂ ਤੇ ਮਾਰੀ ਛੜੇ ਦਾ ਨਾਲੇ ਬੁੱਲ ਸੁੱਜੇ ਨਾਲੇ ਆਕੜ ਤੁਰ ਗਈ ਸਾਰੀ ਕਾਤੋਂ ਛੇੜੀ ਸੀ ਨਾਗਾਂ ਦੀ ਪਟਾਰੀ ਵੀ ਕਾਤੋਂ ਛੇੜੀ ਸੀ ਨਾਗਾਂ ਦੀ ਪਟਾਰੀ ਕਾਤੋਂ ਛੇੜੀ ਸੀ ਨਾਗਾਂ ਦੀ ਪਟਾਰੀ ਵੀ ਕਾਤੋਂ ਛੇੜੀ ਸੀ ਨਾਗਾਂ ਦੀ ਪਟਾਰੀ ਅਚੀਵਰ ਪੁਆਇੰਟ ਪ੍ਰੈਜ਼ੈਂਟ ਰੌਣਕ ਕੈਂਪਸ ਦੀ ਔਨ ਪੰਜਾਬ ਪਲੱਸ ਤਾਂ ਅਸੀਂ ਅੱਜ ਪਹੁੰਚੇ ਡੀ ਏ ਵੀ ਪਬਲਿਕ ਸਕੂਲ ਦੇ ਵਿੱਚ ਅਤੇ ਬੋਲੀ ਫਿਰ ਥੋੜ੍ਹਾ ਜਿਹਾ ਜ਼ੋਰ ਜ਼ਾਰ ਹੈਗਾ ਰੋਟੀ ਖਾ ਲਈ ਨਹੀਂ ਖਾਧੀ ਹਲੇ ਤਾਂ ਹੀ ਜ਼ੋਰ ਘੱਟ ਆ ਹੈ ਨਾ ਚਲੋ ਫਿਰ ਅਚੀਵਰ ਪੁਆਇੰਟ ਪ੍ਰੈਜ਼ੈਂਟ ਔਨ ਪੰਜਾਬ ਪਲੱਸ ਗਰਲਸ ਬੋਇਜ਼ ਦੀ ਆਵਾਜ਼ ਥੋੜ੍ਹੀ ਸਲੋ ਸੀ ਹੈ ਨਾ ਤੁਸੀਂ ਦੇਖਦੇ ਹੋ ਕਿੰਨਾ ਕੁੱਚੀ ਬੋਲੋਂਗੇ ਬੋਲੋਂਗੇ ਅਚੀਵਰ ਪੁਆਇੰਟ ਪ੍ਰੈਜ਼ੈਂਟ ਹਾਂਜੀ ਤਾਂ ਅਸੀਂ ਅੱਜ ਦੇਖਿਆ ਇੱਥੇ ਲੜਕੇ ਅਤੇ ਲੜਕੀਆਂ ਦੋਨਾਂ ਦਾ ਟੈਲੈਂਟ ਦੇਖਿਆ ਸੀ ਤਾਂ ਗਰਲਸ ਕੁਛ ਹੋਰ ਐਕਟੀਵਿਟੀ ਕੋਈ ਭੰਗੜਾ ਆ ਜਾਓ ਕਮ ਪੁਨੀਤ ਕੁਮਾਰ ਵਿਸ਼ਵਕਰਮਾ ਐਡਾ ਵੱਡਾ ਨਾਮ ਹਾਂਜੀ ਕੀ ਨਾਮ ਹੈ ਪੁਨੀਤ ਕੁਮਾਰ ਵਿਸ਼ਵਕਰਮਾ ਕਾਸਟ ਕੀ ਇਹਦੇ ਚ ਵਿਸ਼ਵਕਰਮਾ ਅੱਛਾ ਤੇ ਕਿੱਥੋਂ ਬਿਲੋਂਗ ਕਰਦੇ ਹੋ ਕੋਟਕਪੂਰਾ ਕੋਟਕਪੂਰੇ ਤੋਂ ਤੇ ਕਿਹੜੀ ਕਲਾਸ ਚੋਂ ਪਲੱਸ 1 ਸਾਇੰਸ ਪਲੱਸ 1 ਸਾਇੰਸ ਮੈਡੀਕਲ ਕਿ ਨਾਨ ਮੈਡੀਕਲ ਨਾਨ ਮੈਡੀਕਲ ਸਬਜੈਕਟ ਕਿਹੜਾ ਹਾਰਡ ਲੱਗਦਾ ਸਬਜੈਕਟ ਸਾਰੇ ਅੱਛੇ ਲੱਗਦੇ ਆ ਸਾਰੇ ਅੱਛੇ ਲੱਗਦੇ ਆ ਕੁਝ ਹੋਰ ਸਾਨੂੰ ਸੁਣਾ ਰਹੇ ਹੋ ਫਿਰ ਤੁਸੀਂ ਕੀ ਸੁਣਾਓਗੇ ਹਿੰਦੀ ਸੌਂਗ ਓਕੇ ਚਲੋ ਸਟਾਰਟ ਬਾਤੇ ਯੇ ਕਭੀ ਨਾ ਤੂੰ ਭੂਲ ਨਾ ਕੋਈ ਤੇਰੇ ਖਾਤਿਰ ਹੈ ਜੀਰਾ ਜਾਏ ਤੂੰ ਕਹੀਂ ਵੀ ਇਹ ਸੋਚਨਾ ਕੋਈ ਤੇਰੇ ਖਾਤਿਰ ਹੈ ਜੀਰਾ ਤੂੰ ਜਹਾਂ ਜਾਏ ਮਹਿਫੂਜ਼ ਹੋ ਤੂੰ ਜਹਾਂ ਜਾਏ ਮਹਿਫੂਜ਼ ਹੋ ਦਿਲ ਮੇਰਾ ਮਾਂਗੇ ਬਸ ਇਹ ਦੁਆ ਬਾਤੇਂ ਯੇ ਕਭੀ ਨਾ ਤੂੰ ਭੂਲ ਨਾ ਕੋਈ ਤੇਰੇ ਖਾਤਿਰ ਹੈ ਜੀਰਾ ਵੈਰੀ ਗੁੱਡ ਤਾਂ ਸਾਡੇ ਸ਼ੋਅ ਦਾ ਨਾਮ ਹੈ ਅਚੀਵਰ ਪੁਆਇੰਟ ਪ੍ਰੈਜ਼ੈਂਟ ਅਚੀਵਰ ਪੁਆਇੰਟ ਪ੍ਰੈਜ਼ੈਂਟ ਔਨ ਪੰਜਾਬ ਪਲੱਸ ਤਾਂ ਅਸੀਂ ਇੱਥੇ ਪਹੁੰਚੇ ਸੀ ਅੱਜ ਡੀ ਏ ਵੀ ਪਬਲਿਕ ਸਕੂਲ ਦੇ ਵਿੱਚ ਤਾਂ ਇੱਥੇ ਅਸੀਂ ਗੱਲਾਂ ਬਾਤਾਂ ਕੀਤੀਆਂ ਬੋਇਜ਼ ਅਤੇ ਗਰਲਸ ਨਾਲ ਬਹੁਤ ਵਧੀਆ ਐਂਡ ਗਰਲਸ ਤੁਸੀਂ ਬੋਲੋਗੇ ਕੋਈ ਵਰਡ ਬੰਬ ਸਾਡਾ ਓਵਰਆਲ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਤਾਂ ਹੁਣ ਅਸੀਂ ਗੁਜ਼ਾਰਿਸ਼ ਕਰਾਂਗੇ ਡੀ ਏ ਵੀ ਸਕੂਲ ਦੇ ਇੱਕ ਟੀਚਰ ਨੂੰ ਅਤੇ ਉਹ ਕੁਛ ਬੋਲਣ ਅੱਜ ਅਚੀਵਰ ਪੁਆਇੰਟ ਵਾਲਿਆਂ ਨੇ ਪਲੱਸ 2 ਅਤੇ ਪਲੱਸ 1 ਦੇ ਬੱਚਿਆਂ ਦੇ ਨਾਲ ਇੱਕ ਕੈਂਪਸ ਰੌਣਕ ਕੈਂਪਸ ਦੀ ਪ੍ਰੋਗਰਾਮ ਰੱਖਿਆ ਮੈਂ ਦੱਸਣਾ ਚਾਹਾਂਗੀ ਕਿ ਡੀ ਏ ਵੀ ਪਬਲਿਕ ਸਕੂਲ
ਇੱਕ ਬਹੁਤ ਹੀ ਪੁਰਾਣੀ ਔਰ ਬਹੁਤ ਹੀ ਸਟਰੋਂਗ ਇੰਸਟੀਟਿਊਸ਼ਨ ਹੈ ਜਿਹੜੀ ਕਿ ਕਈ ਸਾਲਾਂ ਤੋਂ ਐਜੂਕੇਸ਼ਨ ਦੇ ਦਾਇਰੇ ਵਿੱਚ ਕੰਮ ਕਰ ਰਹੀ ਹੈ ਔਰ DAV ਸਕੂਲ ਕੋਟਕਪੂਰਾ ਹਰ ਸਾਲ ਇੱਕ ਅੱਛੀ ਫੈਕਲਟੀ ਦੇ ਅੰਦਰ ਅਤੇ ਪ੍ਰਿੰਸੀਪਲ ਦੀ ਚੰਗੀ ਅਗਵਾਈ ਦੇ ਅੰਦਰ ਬਹੁਤ ਅੱਛੇ ਅੱਛੇ ਹਮੇਸ਼ਾ 100% ਰਿਜ਼ਲਟ ਦੇ ਕੇ ਇਹ ਬੱਚੇ ਸਾਡੇ ਸਕੂਲ ਦਾ ਮਾਣ ਨੇ ਅਤੇ ਇਹ ਸਕੂਲ ਦੀਆਂ ਵਾਸਤੇ ਬਹੁਤ ਹੀ ਲੋਰਲਸ ਹਰ ਸਾਲ ਲੈ ਕੇ ਆਉਂਦੇ ਨੇ। ਅਟਲ ਲੈਬ ਸਾਡੇ ਸਕੂਲ ਦਾ ਇੱਕ ਹੋਰ ਐਸੈਟ ਹੈ ਜਿਹੜੀ ਕਿ ਸ਼ਹਿਰ ਦੇ ਵਿੱਚ ਸਿਰਫ ਸਾਡੇ ਹੀ ਸਕੂਲ ਕੋਲ ਹੈ ਔਰ ਸਾਡੇ ਬੱਚੇ ਬੜੇ ਇਨੋਵੇਟਿਵ ਕੰਮ ਕਰ ਰਹੇ ਨੇ ਔਰ ਜਗ੍ਹਾ ਜਗ੍ਹਾ 'ਤੇ ਸਨਮਾਨਿਤ ਹੋ ਰਹੇ ਨੇ। ਇਸ ਦੇ ਨਾਲ ਹੀ ਮੈਨੂੰ ਆਪਣੇ ਸਕੂਲ ਦੇ ਉੱਤੇ, ਆਪਣੇ ਸਟਾਫ ਦੇ ਉੱਤੇ, ਪ੍ਰਿੰਸੀਪਲ ਦੇ ਉੱਤੇ ਅਤੇ ਸਾਰੇ ਬੱਚਿਆਂ 'ਤੇ ਬਹੁਤ ਮਾਣ ਹੈ ਔਰ ਇਹ ਟੀਮ ਵਰਕ ਹੈ ਜਿਹੜਾ ਸਕੂਲ ਨੂੰ ਹਰ ਸਾਲ ਅੱਗੇ ਤੋਂ ਅੱਗੇ ਲੈ ਕੇ ਜਾ ਰਿਹਾ ਹੈ। ਥੈਂਕ ਯੂ। ਸਭ ਦੇ ਨਾਈਸ ਟੀਚਰ ਆ, ਹੈ ਨਾ, ਸਭ ਨੂੰ ਵਧੀਆ ਲੱਗਦੇ ਆ। ਮੈਮ, ਇੰਨਾ ਬੱਚੇ ਤੁਹਾਨੂੰ ਕਿਉਂ ਲਾਈਕ ਕਰਦੇ ਆ? ਬੱਚੋ ਕੋਈ ਪਤਾ ਹੈ, ਤੁਸੀਂ ਪੜ੍ਹਾਉਂਦੇ ਵਧੀਆ ਹੈ ਲੱਗਦਾ ਤਾਂ ਹੈ। ਸਾਰੇ ਬੱਚਿਆਂ ਦੇ ਫੇਵਰੇਟ ਨੇ ਸ਼ੈਲੀ ਮੈਮ। ਹਾਂਜੀ ਮੈਮ, ਹੋਰ ਕੁਛ ਤੁਸੀਂ ਕਹਿਣਾ ਚਾਹੋਗੇ? ਥੈਂਕ ਯੂ ਟੂ ਆਲ ਆਫ ਯੂ। ਔਰਗਨਾਈਜ਼ ਕੀਤਾ ਸੀ ਇਹ, ਤੁਸੀਂ TV 'ਤੇ ਦੇਖ ਸਕਦੇ ਹੋ। ਦੈਟ ਵਿਲ ਬੀ ਔਨ 30th November ਐਟ 5 PM ਔਨ ਪੰਜਾਬ ਪਲੱਸ। ਆਲ ਰਾਈਟ, ਯੂ ਕੈਨ ਸੀ ਯੋਰ ਸੈਲਫ ਔਨ ਟੈਲੀਵਿਜ਼ਨ। ਠੀਕ ਹੈ, ਹੋਰ ਕੁਛ, ਕੋਈ ਗੱਲਬਾਤ? ਇੰਜੋਏ ਕੀਤਾ ਸਭ ਨੇ? ਤਾਂ ਸਾਡਾ ਸ਼ੋਅ ਦਾ ਨਾਮ ਸੀ ਅਚੀਵਰ ਪੁਆਇੰਟ ਪ੍ਰੈਜ਼ੈਂਟ ਰੌਣਕ ਔਨ ਪੰਜਾਬ ਪਲੱਸ। ਕਲਟੀ ਮੈਂਬਰਸ ਐਂਡ ਦਾ ਸਟੂਡੈਂਟਸ, ਵੀ ਥੈਂਕ ਯੂ ਆਲ ਫੋਰ ਐਂਡ ਵੈਲਕਮ ਯੂ ਟੂ ਕਮ ਟੂ ਅਵਰ ਸਕੂਲ। ਓਕੇ, ਥੈਂਕ ਯੂ। ਕੀ ਤੁਸੀਂ ਆਇਲਸ ਵਿੱਚੋਂ ਚੰਗੇ ਬੈਂਡ ਲੈਣਾ ਚਾਹੁੰਦੇ ਹੋ? ਤਾਂ ਅੱਜ ਹੀ ਅਚੀਵਰਸ ਪੁਆਇੰਟ ਕੋਟਕਪੂਰਾ ਵਿਖੇ ਆਓ, ਜਿਸ ਨੂੰ ਮਿਲਿਆ ਹੈ ਬੈਸਟ ਇੰਸਟੀਚਿਊਟ ਦਾ ਅਵਾਰਡ। ਸਿਰਫ ਕੁਝ ਹੀ ਦਿਨਾਂ ਵਿੱਚ ਚੰਗੇ ਬੈਂਡ ਹਾਸਲ ਕਰੋ ਅਤੇ ਆਇਲਸ ਵਿੱਚੋਂ ਚੰਗੇ ਬੈਂਡ ਲੈ ਕੇ ਆਪਣਾ ਵਿਦੇਸ਼ ਜਾਣ ਦਾ ਸੁਪਨਾ ਸਾਕਾਰ ਕਰੋ। ਸੰਪਰਕ ਕਰੋ ਅਚੀਵਰਸ ਪੁਆਇੰਟ ਕੋਟਕਪੂਰਾ 96462-13240, 96462-13240। Only in our region has got a ATL tinkering lab which is provided by the central government. So by this lab we can make number of innovative projects, and this is the only motive of the central government to inculcate the sense of innovation in our country. As you can see, its face automatically opens and closes. As you can see this. This is blind helping stick. When ultrasonic detects any obstacle near it, the buzzer starts beeping. As you can see here. In this way, the blind can move easily.
And these are 3D printed finger splints. These are for finger fractures. We just have to wear these on our fingers and our fractures can be recovered. And these are the, some other models. This is voice controlled car and this is screen. Now, I hope in future we will make more futuristic projects and which will help the society. So, thank you and have a nice day. ये स्कूल जो पिछले 90 समय से सेवा कर रहा है और लोगों की आस्था का केंद्र बन चुका है, एक ऐसा स्कूल जिसने केवल स्टडी नहीं बल्कि वैल्यूज दी हैं और यहाँ के पढ़े हुए स्टूडेंट्स हैं जो उन्होंने हर फील्ड पे जाकर अपनी जो है सेवाएं जारी रखी हुई हैं, अब यहाँ पर प्रिंसिपल के तौर पर भी सेवा निभा रहे हैं, क्या कहना चाहेंगे? ऐसा है, पहले तो मैं आपका अपने तहे दिल से धन्यवाद करूँ कि आपने हमें समय दिया, उस स्कूल के बारे हाईलाइट करें, स्कूल को कुछ बताएं। आपने मेरे को पर्सनल भी अपना एक्सपीरियंस पूछा रिगार्डिंग, जैसे अभी आपका शिक्षा का दान दे रहे हैं। डीवी का एक ही उद्देश्य है, मोटो है, विद्या ददाति विनयम। विद्या विनय को सिखाती है, उसी लक्ष्य को लेते हुए डीवी आज से 1883 के अंदर शुरू हुआ था और ये स्कूल 1982 में शुरू किया गया। आज इतने लंबे समय से इतना शिक्षा का प्रसार और प्रचार जुटा हुआ है। ये स्कूल यद्यपि हमारे पड़ोस में गौशाला है उनसे जुड़ा हुआ था, उनकी ज़मीन पर हमने ये स्कूल बनाया। यहाँ पर हजारों क्या लाखों की संख्या में बच्चे पढ़कर आगे चले गए, कोई डीसी है, कोई डॉक्टर है, कोई इंजीनियर है और हमारी एल्यूमनी में बहुत लंबी लिस्ट है। इसके अंदर आज पंजाब के अंदर ये स्कूल नंबर वन रिजल्ट दे रहा है। यहाँ के बच्चे कम्पिटिटिव हैं, इनोवेटिव हैं, रिसर्च ओरिएंटेड हैं और यहाँ के जो बच्चे हैं, आपको मालूम है, आपको ये सुन के हर्ष होगा, गवर्नमेंट ऑफ इंडिया ने नीति आयोग के अंतर्गत हमें उन्होंने अटल लैब की प्रोविजन भी दी इस साल, जिसके अंदर गवर्नमेंट ने हमें 12 लाख रुपए और 2 लाख रुपए हर साल देने का हमसे प्रॉमिस किया। हमारे बच्चे उन 20 स्कूलों के अंदर भी जो इंडिया वाइज टॉप होते हैं उनके अंदर भी एक बार जुलाई महीने के लिए आ चुके हैं। उससे क्या है, बच्चों को एक रिसर्च करने का मौका मिलता है। ये गवर्नमेंट ऑफ इंडिया हमारे माननीय प्रधानमंत्री नरेंद्र मोदी जी के अंतर्गत ये सारा काम हो रहा है और बड़ा सफलतापूर्वक चल रहा है। हमें उनका आभार व्यक्त करते हैं और अपने पेरेंट्स का भी आभार व्यक्त करते हैं। यहाँ पर बच्चे नर्सरी से लेकर प्लस टू तक गेम्स भी हैं, साइंस लैब भी हैं, प्रैक्टिकल्स भी हैं और फिर स्मार्ट क्लास सिस्टम भी यहाँ पर है, हर तरह की सुविधा दी जाती है। अगर हम अपनी फीस स्ट्रक्चर देखें तो अमृतसर, जलंधर, लुधियाना, चंडीगढ़ बड़े बड़े शहरों के मुकाबले हमारा फीस स्ट्रक्चर उनसे आधा है पर रिजल्ट हमारा उनसे अच्छा है। इस कारण मैं यहाँ के बच्चों का, यहाँ के टीचर्स का, जो मेरे सीनियर्स हैं, जो मेरे चेयरमैन, वाइस चेयरमैन, रीजनल डायरेक्टर, मेरे डायरेक्टर साहब जो दिल्ली में बैठे हैं, हमारे जो प्रधान जी हैं श्री पूनम सुरू जी, वो खुद भी बहुत बड़े शिक्षाविद हैं, उनकी शिक्षा को देखते हुए, उनकी शिक्षा प्रणाली को देखते हुए ही भारत सरकार ने उनको पद्मश्री का जो अवार्ड दिया था 2 साल पहले, हम उनका भी धन्यवाद करते हैं। हमें इस तरह के हमारी जो डीवी कमेटी, हमें इस तरह के प्रधान चेयरमैन मिले। हम डीवी के साथ साथ आर्य समाज का प्रचार भी करते हैं। आर्य समाज हमें सिखाता है हम श्रेष्ठ कैसे बने, ये सब कुछ जो बता सकता था आपको बताया। रिजल्ट नंबर वन है, डिसिप्लिन नंबर वन है, स्पोर्ट्स में हमारे नंबर वन है। हमारे 4 बच्चे सिलेक्ट हुए हैं नेशनल्स में और कुछ दिनों बाद रांची बॉयज़ के लिए और गर्ल्स के लिए गाजियाबाद बच्चे जा रहे हैं। हम उनको और उनका जो भी आता है एक्सपेंसिव स्कूल ही बेयर करता है। रही बात मॉरल वैल्यूज की, जैसे हमारे जो डीएवी का सिस्टम है, हमने एक इसका 4th क्लास से ऑनवर्ड टिल 8th स्टैंडर्ड धर्म शिक्षा का एक पेपर भी अलग से रखा है। एक अलग से बुक लगती है हमारे डीएवी वालों की, मॉरल शिक्षा उसमें दी जाती है।
इसके अंदर हम हवन से लेकर हम श्रेष्ठ कैसे बने वहां तक सिखाया जाता है। रही बात वर्कशॉप की, ट्रेनिंग की और गाइडेंस की और करियर काउंसलिंग की, हमारे डीएवी के अपने ही बहुत सारे एक्सपर्ट्स हैं। अदरवाइज अगर हम बियॉन्ड डीएवी देखें, हमारे पास यूनिवर्सिटियाँ हैं, गुरु नानक देव यूनिवर्सिटी, पंजाब यूनिवर्सिटी पंजाब, देन पंजाब यूनिवर्सिटी चंडीगढ़, हम उनके एक्सपर्ट्स को कई बार बुलाते हैं करियर काउंसलिंग के लिए, अपने इंजीनियर्स को, अपने मेडिकल जैसे अच्छे अच्छे डॉक्टर्स हैं उनको बुला के उनकी काउंसलिंग कराते हैं, बच्चों को आफ्टर प्लस टू क्या करना चाहिए वो हमें ट्रेनिंग देते हैं। हमारे टीचर के लिए भी अलग से ट्रेनिंग है, अलग से गाइडेंस है, हमारे रिसोर्स पर्सन हैं, उनकी लंबी लिस्ट है इंडिया वाइज, हम उन रिसोर्स पर्सन को यहाँ बुलाते हैं और या हम यहाँ से लुधियाना भेजते हैं, जलंधर भेजते हैं, हम टीचर को ट्रेनिंग भी अकॉर्डिंगली देते हैं ताकि टीचर भी वेल इक्विप्ड रहे, उसके मुताबिक आज के मुताबिक जो जो अराउंड में चेंजेस हैं उन चेंजेस को इनकलकेट करें अपनी शिक्षा के अंदर, वो आगे फिर क्लासेस में डिलीवर करें। रही बात मिलने की, पेरेंट्स मेरे पास कभी भी जस्ट मेरे को आए को 6 महीने यहाँ पर हुई हैं, इसके पहले मैं भिखीबिंड तरन तारण डिस्ट्रिक्ट में था, एज ए प्रिंसिपल 10 साल रहा, उसके पहले मैंने 20 साल डीएवी लारेंस रोड अमृतसर में लगाए एज ए कॉमर्स हेड, इकोनॉमिक्स का टीचर था वहाँ पर, और उसके पहले मैंने 4 साल डीएवी पटाला डीएवी कॉलेज में पढ़ाया। मैंने अपना करियर एज ए लेक्चरर शुरू किया था इकोनॉमिक्स और मैनेजमेंट का, फिर बाद में डीएवी देखते हुए मेरी अच्छी शिक्षा को देखते हुए मेरे को डीएवी लारेंस रोड का मौका दिया, तो वहाँ पर मैं 20 साल एज ए लेक्चरर था प्लस वन प्लस टू के लिए। फिर मैं 2009 के अंदर जनवरी के अंदर डीवी भिखीबिंड में एज ए प्रिंसिपल रहा, अब मैं 6 महीने से डीवी कोट कपूरा में एज ए प्रिंसिपल काम कर रहा हूँ, तो मेरे को टोटल 35 साल की शिक्षा का एक्सपीरियंस इसमें रहा और मैंने काफ़ी कुछ गेन किया और शिक्षा के अंदर नम्रता सीखी। कोई पेरेंट आ जाए हर एक की प्रॉब्लम को सॉल्व करने की अपनी तरफ से कोशिश करते हैं, और जो बच्चा भी कोई आए अपनी पर्सनल प्रॉब्लम लाने आए, ही और शी इज ऑलवेज वेलकम टू कम विदाउट एनी रेस्ट्रिक्शन, दे में कम, तो इसमें कोई रेस्ट्रिक्शन नहीं है, मेरा ओपन ही सिस्टम रखा है, कोई भी अपनी प्रॉब्लम आके सॉल्व कर मेरे से सॉल्व कर सकता है, जितनी हो सकता है मैक्सिमम मैं उनसे सॉल्व करने की कोशिश करता हूँ। एक मैं कंसेप्ट नया बताना चाहूँगा, अगर हो सके तो बाकी स्कूलों को भी अगर आप कहें तो एक नया एक मुहिम इंडिया में शुरू हो सकती है, वो ये, यहाँ पर बच्चे पहले मेरे पास आते थे जिस दिन उनका बर्थडे होता था, वो क्या करते यहाँ पर ट्रॉफी या चॉकलेट लेके आते थे। मैंने नोट किया चॉकलेट टॉफियाँ खाना चलो ठीक है खाते हैं, वो तो कंपनी की एडवर्टीजमेंट हो रही है, तो मैंने सोचा टॉफियाँ ये चॉकलेट तो हमेशा ही खाते रहते हैं, बर्थडे कुछ नया होना चाहिए। मैंने इस नयापन को शुरू करने के लिए क्या किया, मैंने पिछले अभी जिस दिन गोपाष्टमी थी, गोपाष्टमी जो दिवाली के 8वें दिन आती है, जहाँ जहाँ गौशालाएँ हैं बच्चे उस दिन जितना साल लगता है उतने फुलके या चपातियाँ लेके आए, साथ में 2 किलो गुड़ लाए, ये असली जन्मदिन मनाने का। तो मैंने ये शुरू किया था बड़ा एक बड़ा बिगिनिंग में, आज आपको बता दूं स्कूल के अंदर मैंने कहा, आप अपने बच्चों को कहा और यहाँ के टीचर्स को पेरेंट्स को बोला, अगर आपके घरों में कोई रोटी या फुलका बच जाता है रात का या दिन का या कोई पहली रोटी होती है वो आप स्कूल में ले आए, वेस्ट ना करें। तो मैंने यहाँ पर 3 उनके लिए बड़े बड़े बॉक्सेस रखवाए, अब मानेंगे नहीं आज 10वां दिन है उस बात को, 3 बॉक्सेस अच्छे तरह से फुलकों के साथ और गुड़ के साथ भर जाते हैं, हम गायों को जो हमारे साथ ही गौशाला है उनको हम आके उनको दे देते हैं। तो मेरे ख्याल से अगर सभी स्कूल इंडिया के कहूँगा इस तरह की, जैसे भारत सरकार ने स्वच्छ भारत का सिस्टम शुरू किया, अगर हम इस तरह की इस प्रथा को शुरू करें, मेरे ख्याल बहुत बड़ा हम काम इंडिया वाइज कर सकते हैं। जैसे अब गंगा को साफ करने का काम इन्होंने लिए इतना बड़ा बीड़ा उठाया, अब गौएं जो ऐसे घूमती फिरती गंदगी खाती है, प्लास्टिक के लिफाफे खाती हैं, अगर हम उनको ठीक तरह का खाना, इस तरह से जो हम फुलके वेस्ट करते थे फेंक देते थे ना फेंक के, स्कूलों के अंदर ही कलेक्शन सेंटर बनाकर अगर उनको गायों या भैंसों तक पहुंचाया जाए, जो पालतू जानवर वहां तक पहुंचाया जाए, एक नया काम हो सकता है। बहुत बहुत धन्यवाद आपका, आपने समय दिया, जो मेरे मन में बात थी, जो मेरी मन की बात थी वो मैंने आपसे शेयर की, आपने आए, आपके आपका बहुत बहुत वेलकम, आपकी टीम का बहुत बहुत वेलकम, हमारे बच्चों ने एंजॉय किया, बच्चों ने सीखा कि बच्चों के एक्चुअली लाइफ ये हमें आपके जो आए ये आपके सदस्य प्रैक्टिकल लाइफ से क्या टिप्स होते हैं वो दिए, उन सब के लिए मैं आपका बहुत बहुत धन्यवाद करता हूँ। थैंक यू। की तुसी आयल्स विचो चंगे बैंड लेना चाहते हो तो अज ही अचीवर्स पॉइंट कोटकपुरा विखे आओ, जिसन मिलया है बेस्ट इंस्टीट्यूट का अवार्ड। सिर्फ कुछ ही दिनों में चंगे बैंड हासिल करो ते आयल्स विचों चंगे बैंड लैके अपना विदेश जाने का सुपना साकार करो। संपर्क करो अचीवर्स पॉइंट कोटकपुरा
छियानवे चार सौ बाहठ तेरह दो सौ चाली छियानवे चार सौ बाहठ तेरह दो सौ चाली।